आपका गुड इवनिंग। हो ठीक ठाक हो? घेंट हो? काम कुम आप नबेड़ लिया सारा। तो अज मैं पता कि बारे ओशियन ओशियन यानी समुद्र बारे मैं पढ़ रहा सगा। तो समुद्र तो देख लो कि टेक्नोलॉजी आ गई, कि विज्ञान आ गई, है ना सारा कुछ। समुद्र कहते जो चन्न पर भी देख लो पहुँच गई साइंस, साइंस कह लो जिदा इन्नी टेक्नोलॉजी आ गई है ना कि चन्न पर भी देख लो पहुँच गई है साइंस। तो समुद्र का हजे सिर्फ मसीह मैं लगता 1-2% या हद 5% पता, 100% हजे इदे रहस्यम ही है समुद्र के बच्चे। ये तुम देख लो है ना कि समुद्र की, क्योंकि जाने कि वो अपने थले डूंघाई परत जाने कि पहली 2-3 परत पता होंगे, लास्ट से जाके तो सूरज की जी चान है ना उत्थे थले नहीं रहे होंगे थले, जाने कि परत जाने कि एक अपने तेज इन्नी हो जाती है वह कि जाने कि बिल्डिंग एक बिल्डिंग जब बुर्ज खलीफा या होर कुछ भी ला लो कि इन्नी भारी हो जाती है उन्होंने पंडूकी भी वह इदे ता ही फटी है ना कि जाने कि इन्ना हो जाता। तो ये हिसाब ला लो 1,03,84,000 फोन आ गया सर। तो भैन होना का चैनल है बासी फैमिली ब्लॉग चैनल आ, बासी फैमिली ब्लॉग चैनल है, तुम भी सर्च करके देख लियो। तो सिस्टर के ब्रदर अपने पाँदे होंगे, सारी फैमिली पाँदे होंगे, जॉइंट फैमिली आ। तो मैंने वधिया लगते उन्होंने ब्लॉग, तो ही मैं तुम्हें चैनल रिकमेंड किया, तुम देख लियो वधिया लगूगे तुम ब्लॉग सबसक्राइब भी कर लियो चैनल आ। हाँ तो वो घंटा एक गल हुई भैन ना, घंटा नहीं 15-10 मिनट जिन्ना भी हो चलो। तो मैं वीडियो बनाता सीगा, मैं क्या देख लो वो उचाई अपनी चंद तक पहुँच के विज्ञान दे है ना 3,84,000 फुट है ना, तो जमी समुद्र के 35,000 कौशे है ना देख लो उत तक नहीं पहुँच हुई साइंस की। तो ये हिसाब ला लो कि जाने कि इन्नी डूंघाई के इन परत आ जाए थले थले, एक वह जोर इन्ना होंगे है ना जिदा पंडोगी एन खिलर गई पूरी है ना। सो ये रहस्यमय ही है देख लो, हजे डूंघाई तक कोई नहीं गया अज तक कोई भी, साइंस भी फेल आ, नहीं तो हम लोग टाइटैनिक ना कढ लेंगे बाहर है ना थले तक इदा के जीव आ मछियां इदा दा बंद टच भी कर दे बंदा समझ लो गया कई इदा के जीव है। एक मच्छी इदा दी बल्ब लगा आ क्योंकि थले तक जिदा रोशनी आ दरिया के थले तक रोशनी आती है ना, वो लास्ट तक देख लो नेरा ही है जमा ही इदा के जीव आ परमात्मा लो देख लो तुम हिसाब ला लो अंदाजा ला लो। तो 3,00,000 अपने 3,84,000 तक पहुँच गए साइंस, तो 35,000 तक नहीं देख लो पहुँच है कि तो जमीन दरिया समुद्र के बच्च इन्नी डूंघाई इन्ने जीव आ, यानी कि प्रैशर भी इन्ना होंगे है ना समझ लो एक प्लेन की यानी कि बिल्डिंग की कह लो भार इन्ना प्रैशर होंगे बच्चे वो। तो वो मैं जो सर्च पढ़ता पाया कि अपने मैं चल माड़ा तुम भी दस दिना पर मैं दसना नहीं आ रहा कि मैं फेक दसूँगा मैं तुम्हें, क्योंकि बुक है मेरे को तो वह भी मैं तुम्हें कहीं दस नहीं है ना कि जिदा दिन थोड़ चलता कोई भी जो तुम बोल के गुस्सा कट सकते लिख के कट लिया करो है ना थोड़ा बहुत लिखा करो यानी कि हौली हौली तुम आप ही जिदा बुक जिदा 3 भर गई मेरिया चौथी लाइनी है पहले मैं 2 लून लगा ही जी बनाई है ना। तो कोई अपने स्पैशल होगा अपने लिए सांबन तो पढ़ लूगा नहीं तो ना से नहीं तो आप यानी कि लिखते रहना मैं लिखता रहना आ 2-3 दिन हो गए मैं नहीं लिखा नहीं तो डेली की थॉट चलता की माइंड के चलता जो कोई गुस्सा है वो लिख लेना सारा है ना यानी कि लिखा करो कापी पेन ले लो डायरी ला लो ताकि मर्जी इदा मैं तुम दस दूँगा कि मैं कहीं दसिया नहीं तुम्हें। तो वो मैं अच्छे दर पढ़ता सर समुद्र बारे त करके फिर मैं तुम दसदा कि मैं लिखता होंगे है ना भरा वो थोड़ा बहुत लिख लीजा जो मन चाहता जो थॉट चलते होंगे। तो चलो थोड़ा जहा कम रहा कर लीए ब्लॉग अच्छा छोटा जहा ही जिन्ना ही बनया दूजे च नहीं तो ऐड कर दूंगा मिलते हैं। फिर है कि यार फोन का बहुत दुख लगा मैं इतने हजे भी नहीं मैं गाड़ लगाया है टुट गया डिग के पता खेल तार अपने तोड़ता कहते हमने चलने ला भरावा अगला 15 का हजे ला गांह जाके आऊगा है ना पर इन्हें हजे कॉपी कूपी पाई नहीं 15 की नहीं तो दस देंगे होंगे कि हाँ 15 ही इवें का लॉन्च करना है पर इन्हें दसिया नहीं कुछ भी देखते मैंने जल नहीं तो 13 सही लगता 512 GB लैना क्योंकि 64 GB है ना बिच डिलीट करना पैंता स्पेस नहीं होंगी है 512 GB लवेंगे या 14 ले लेना या 13 फोन ले लेना है ना। चलो कर दें ठहर के गलबात बने रहो ब्लॉग में लो पी कोक अपने पक्का ही आंदा खांदा कि नहीं रोटी चल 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 कर मेरा बुग्गा होर ने किसी तो नहीं खानी है सिर्फ मेकर मेरे मेरा आड़ी है
ਇਸ ਵਾਰ ਨੇ ਆਉਣਾ ਹੀ ਆਉਣਾ ਵੱਧ ਦਿਲ ਆ ਆ ਆ ਆ ਆ ਕਿੱਧਰ ਚਲ ਗਿਆ ਉਹ ਜਦੋਂ ਉਹ ਗਾਣਾ ਨਹੀਂ ਆਇਆ ਕੰਮ ਤੇ ਚੱਲੇ ਆ ਕੰਮ ਤੋਂ ਆਏ ਆ ਸਾਡਾ ਵੀ ਇਦਾਂ ਹੀ ਆ ਪੱਠੇ ਪਾਤੇ ਆ ਪੱਠੇ ਪਾਉਣ ਲੱਗੇ ਆ ਸਹੀ ਆ ਨਾ ਤੂੜੀ ਲੈ ਆਉਂਦੀ ਤੂੜੀ ਲਿਆਉਣ ਲੱਗੇ ਆ ਬਲੌਗ ਪਾਤਾ ਬਲੌਗ ਪਾਉਣ ਲੱਗੇ ਆ ਹਾਏ ਰੱਬਾ ਪਤਾ ਨਹੀਂ ਕਦੋਂ ਖਹਿੜਾ ਛੁੱਟਣਾ ਪੱਠਿਆਂ ਤੋਂ ਬਾਬਿਓ ਪਰ ਇੰਨਾ ਪੰਜਾਬ ਨਾਲ ਦੀ ਰੀਸ ਨਹੀਂ ਹੈਗੀ ਜੱਟੋ ਕਿਹੜੇ ਕਿਹੜੇ ਮਿਸ ਕਰਦੇ ਬਾਹਰਲੇ ਪੰਜਾਬ ਨੂੰ ਕਮੈਂਟ ਕਰਿਓ ਠੀਕ ਹੈ ਕਈ ਕਈ ਵੇਲੇ ਬਲੌਗ ਦਾ ਇੱਦਾਂ ਹੋ ਜਾਂਦਾ ਮਨ ਯਾਰ ਪਾਉਣੀ ਨਹੀਂ ਹੈਗੀ ਵੀਡੀਓ ਫੇਰ ਸਾਲਾ ਮੁਸ਼ਕਲ ਜਿਹਾ ਉੱਠ ਖੜਦਾ ਸੋਰੀ ਗੱਲ ਨਿਕਲ ਫੇਰ ਮੁਸ਼ਕਲ ਜਿਹਾ ਉੱਠ ਖੜਦਾ ਯਾਰ ਪਾ ਹੀ ਦਿੰਦੇ ਹਾਂ ਨਾ ਕਈ ਵੇਲੇ ਜਦੋਂ ਘੱਟ ਵਿਊ ਆ ਜਾਣ ਮਨ ਡਾਊਨ ਜਿਹਾ ਹੋ ਜਾਂਦਾ ਯਾਰ ਕੀ ਯਾਰ ਫਿਰ ਸੋਚੀਦਾ ਚੱਲ ਇੱਕ ਫਸਟ ਵੀਡੀਓ ਤੋਂ ਲੱਗੇ ਸੀਗੇ ਚੈਨਲ ਇਹਦਾ ਤਾਂ ਕਿਉਂਕਿ ਉਹ ਹੁੰਦਾ ਨਾ ਕਿ ਯੂਟਿਊਬ ਦਾ ਰੂਲ ਹੁੰਦਾ ਹੈ ਨਾ ਕਿ 1000 ਸਬਸਕ੍ਰਾਈਬ ਕਰੋ ਅਤੇ 4000 ਘੰਟਾ ਬਾਅਦ 'ਚ ਕਰੋ ਫਿਰ ਤੁਹਾਡਾ ਚੈਨਲ ਮੋਨਟਾਈਜੇਸ਼ਨ ਕਰਾਂਗੇ ਫਿਰ ਤੁਹਾਨੂੰ ਪੈਸੇ ਆਊਗੇ ਹੈ ਨਾ ਫਿਰ ਜਦੋਂ ਪੈਸੇ ਆਉਂਦੇ ਦਿਲ ਖੁਸ਼ ਹੋ ਜਾਂਦਾ ਹੈ ਨਾ ਅਤੇ ਫਿਰ ਮੈਂ ਕਿਹਾ ਚੱਲ ਉਹ ਪੂਰਾ ਹੋ ਗਿਆ ਪੈਸੇ ਆਉਣ ਲੱਗ ਪਏ ਫਿਰ ਕੀ ਹੋ ਗਿਆ ਹੈ ਨਾ ਵਿਊ ਘੱਟ ਆਉਂਦੇ ਆ ਮੈਂ ਕਈਆਂ ਚੈਨਲਾਂ 'ਤੇ ਵੀ ਦੇਖਦਾ ਸਬਸਕ੍ਰਾਈਬਰ ਹੁੰਦੇ ਜਾ ਕੇ 80-80 ਹਜ਼ਾਰ ਅਤੇ ਵਿਊ ਕਈਆਂ ਦਾ ਹੁੰਦਾ ਆ 1000 ਮਸੀ 800 ਮਸੀ ਹੈ ਨਾ ਮੈਂ ਕੋਈ ਚੱਕਰ ਨਹੀਂ ਜੱਟਾ ਪਾਉਣੀ ਆ ਵੀਡੀਓ ਜੋ ਮਰਜ਼ੀ ਹੋ ਜਾਵੇ ਚਾਹੇ ਵਿਊ ਆਉਣ ਨਾ ਆਉਣ ਕੋਈ ਦੇਖੇ ਨਾ ਦੇਖੇ ਡੇਲੀ ਰੂਟੀਨ ਬਲੌਗ ਪਾਉਣਾ ਹੀ ਪਾਉਣਾ ਆ ਤੁਸੀਂ ਵੀ ਕਦੇ ਡੀਮੋਟੀਵੇਟ ਨਹੀਂ ਹੋਣਾ ਹੈਗਾ ਜੇ ਚੈਨਲ ਹੈਗਾ ਤੁਹਾਡਾ ਵੀਡੀਓ ਸਿੱਟੀ ਜਾਓ ਸਿੱਟੀ ਜਾਓ ਸਿੱਟੀ ਜਾਓ ਕਦੀ ਤਾਂ ਹੋਊਗਾ ਹੀ ਪਰ ਮੈਂ ਇੱਕ ਗੱਲ ਦੇਖੀ ਕਈਆਂ ਦੇਖ ਲਿਓ ਤੁਸੀਂ ਕੰਟੈਂਟ ਨਹੀਂ ਕੁਛ ਨਹੀਂ ਹੈਗਾ ਨਾਲੇ ਲੋਕ ਉਹਨਾਂ ਨੂੰ ਗਾਲਾਂ ਵੀ ਕੱਢੀ ਜਾਂਦੇ ਆ ਕਈ ਕਪਲ ਬਲੌਗ ਆ ਜਿੱਦਾਂ ਹੈ ਨਾ ਕਹਿੰਦੇ ਇਹਨੇ ਗੰਦ ਪਾਇਆ ਨਹੀਂ ਫਲਾਨਾ ਕੀਤਾ ਕਿਉਂਕਿ ਉਹ ਕਿੱਸਾ ਕੁੱਸਾ ਹੀ ਕਰਦੇ ਰਹਿੰਦੇ ਹੈ ਨਾ ਵਿੱਚ ਨਾਲੇ ਉਹਨੂੰ ਗਾਲਾਂ ਵੀ ਕੱਢਣਗੇ ਨਾਲੇ ਉਹਨਾਂ ਨੂੰ ਵਿਊ ਵੀ ਐਂ ਜੋ ਮਿਲੀਅਨ ਲੱਖ ਤਾਂ ਸਾਰਾ ਫਿਰ ਦੇਖਦੇ ਗਾ ਤਾਂ ਉਹਨਾਂ ਨੂੰ ਹੈ ਨਾ ਸਾਡੇ ਵਰਗੇ ਦੇਖ ਕੇ ਤੁਹਾਨੂੰ ਮਿਰਚਾਂ ਲੱਗ ਜਾਂਦੇ ਸਬਸਕ੍ਰਾਈਬ ਨਹੀਂ ਕਰਦੇ ਹੈਗੇ ਹੈ ਨਾ ਉਹਨਾਂ ਨੂੰ ਤਾਂ ਨਾਲੇ ਗਾਲਾਂ ਕੱਢਦੇ ਆ ਅਤੇ ਨਾਲੇ ਤੁਸੀਂ ਉਹਨਾਂ ਨੂੰ ਵਿਊ ਵੀ ਦਿੰਦੇ ਹੈ ਨਾ ਜਾਂ ਤਾਂ ਉਹਨਾਂ ਦਾ ਚੈਨਲ ਦੇਖੋ ਹੀ ਨਾ ਅਤੇ ਚਲੋ ਪਹਿਲਾਂ ਮੈਂ ਤੂੜੀ ਭਰ ਲਵਾਂ ਹੁਣ ਥੋੜ੍ਹਾ ਜਿਹਾ ਮੇਰਾ ਮੂਡ ਸੈੱਟ ਜਿਹਾ ਹੋ ਗਿਆ ਮੈਨੂੰ ਗੁੱਸਾ ਬਹੁਤ ਆਇਆ ਸੀ ਪਹਿਲਾਂ ਕਿ ਕੀ ਯਾਰ ਨਾਲੇ ਲੋਕ ਗਾਲਾਂ ਕੱਢੀ ਜਾਂਦੇ ਨਾਲੇ ਇਹਨਾਂ ਨੂੰ ਵਿਊ ਵੀ ਦੇਈ ਜਾਂਦੇ ਫਿਰ ਤੁਸੀਂ ਦੇਖੋ ਹੀ ਨਾ ਹੈ ਨਾ ਕਈ ਹੈਗੇ ਇੱਕ ਪੱਗ ਬੰਨੀ ਉਹ ਸਿਰ 'ਤੇ ਘਰ ਦੇ ਮੂਹਰੇ ਕਿਸ ਕਰੀ ਜਾਂਦਾ ਆਪਣੀ ਬੋਟੀ ਨੂੰ ਉਹਦਾ ਡੈਡੀ ਵੀ ਕਹੀ ਜਾਂਦਾ ਕਹਿੰਦਾ ਤਾਂ ਛਿੱਤਰ ਖਾਣੇ ਆ ਉਹਨੂੰ ਲੱਖਾਂ ਵਿਊ ਦੇਈ ਜਾਂਦੇ ਲੋਕ ਯਾਰ ਕਿਆ ਯਾਰ ਕੰਮ ਵੀ ਪਤਾ ਕੀ ਚੱਲ ਪਿਆ ਬਾਬੇ ਉਹ ਕੰਮ ਵੀ ਮੈਂ ਇੱਕ ਗੱਲ ਦੇਖੀ ਆ ਆਹ ਰੋਸਟਰ ਵੀਡੀਓ ਪਾਉਂਦੇ ਆ ਕਿ ਹਾਂ ਵੀ ਇੱਦਾਂ ਉੱਦਾਂ ਫਲਾਨਾ ਧਮਕੜਾ ਹੈ ਨਾ ਕਿ ਉਹਨੇ ਗੰਦ ਪਾਇਆ ਬਲੌਗਰ ਕਪਲ ਬਲੌਗਰਾਂ ਨੇ ਹੈ ਨਾ ਸਮਾਂ ਮੈਂ ਤਾਂ ਕਹਿੰਦਾ ਯਾਰ ਇਹ ਤਾਂ ਪ੍ਰਮੋਸ਼ਨ ਹੀ ਕਰਦੇ ਉਹਨਾਂ ਦੀ ਤੁਸੀਂ ਇੱਕ ਵੀ ਬਲੌਗਰ ਦੱਸ ਦਿਓ ਕੋਈ ਹਾਂ ਵੀ ਜਿਹੜਾ ਗੰਦ ਪਾਉਂਦਾ ਹੋਵੇ ਹਟਿਆ ਹੋਵੇ ਕਿਸੇ ਦੇ ਰੋਸਟ ਕਰਨ ਨਾਲੋਂ ਸਮਾਂ ਕਿ ਜਿਹੜੇ ਰੋਸਟਰ ਦੇ ਫੁੱਲ ਭਰੇ ਆ ਉਹ ਉੱਧਰ ਜਾਣਗੇ ਦੇਖਣਗੇ ਕਿ ਹਾਂ ਵੀ ਇਹ ਕਿਹਦੀ ਗੱਲ ਕਰਦਾ ਪਿਆ ਕੌਣ ਆ ਉਹ ਇਹਦਾ ਸਮਾਂ ਪ੍ਰਮੋਸ਼ਨ ਹੀ ਹੁੰਦੀ ਆ ਬਾਬਿਓ ਮੰਨੋ ਚਾਹੇ ਨਾ ਮੰਨੋ ਹੈ ਨਾ ਇੱਕ ਬੰਦੇ ਤੁਸੀਂ ਗਾਲਾਂ ਕੱਢ ਦਿੰਦੇ ਆ ਚੱਲ ਇੰਨਾ ਜਿਹੜਾ ਜੈਲਸ ਕਰਦੇ ਆ ਗਾਲਾਂ ਕੱਢਦੇ ਉਹ ਆਪਣੀ ਪੜਾਸ ਕੱਢ ਲੈਂਦੇ ਕਮੈਂਟਾਂ ਦੇ ਵਿੱਚ ਹੈ ਨਾ ਫਾਇਦਾ ਤਾਂ ਅਗਲੇ ਨੂੰ ਫੇਰ ਵੀ ਹੋਈ ਜਾਂਦਾ ਤੁਹਾਡੀਆਂ ਗਾਲਾਂ ਦੀ ਅਗਲੇ ਨੂੰ ਪੈਸੇ ਮਿਲੀ ਜਾਂਦੇ ਹੈ ਨਾ ਪ੍ਰਮੋਸ਼ਨ ਹੋਈ ਜਾਂਦੀ ਅਗਲੇ ਦੀ ਸਵਾਦ ਤਾਂ ਫੇਰ ਆ ਤੁਸੀਂ ਹਾਂ ਵੀ ਆਪਣੇ ਭਰਾਵਾਂ ਨੂੰ ਸਪੋਰਟ ਕਰੋ ਜਿਹੜਾ ਵਧੀਆ ਵੀਡੀਓ ਪਾਉਂਦਾ ਉਹਨੂੰ ਸਪੋਰਟ ਕਰੋ ਨਾਲੇ ਤੁਸੀਂ ਉਹਨਾਂ ਨੂੰ ਗਾਲਾਂ ਵੀ ਕੱਢੀ ਜਾਂਦੇ ਨਾਲੇ ਉਹਨਾਂ ਦੀ ਪ੍ਰਮੋਸ਼ਨਾਂ ਵੀ ਕਰੀ ਜਾਂਦੇ ਹੈ ਨਾ ਅਗਲਿਆਂ ਦੇ ਤਾਂ ਡਾਲਰ ਬਣੀ ਜਾਂਦੇ ਹੈ ਨਾ ਚੱਲ ਬਣੀ ਜਾਵੇ ਅਗਲਿਆਂ ਦੇ ਜੋ ਕਰਮਾਂ 'ਚ ਅਗਲਿਆਂ ਨੂੰ ਮਿਲਣਾ ਹੀ ਆ ਸਿਰਫ ਮੈਂ ਗੱਲ ਕਰਕੇ ਕਰਦਾ ਹੈ ਨਾ ਕਿ ਹਾਂ ਵੀ ਜਾਂ ਫਿਰ ਕੱਢੋ ਹੀ ਨਾ ਗਾਲਾਂ ਜਾਂ ਫਿਰ ਅਗਲਿਆਂ ਨੂੰ ਦੇਖੋ ਹੈ ਨਾ ਜਾਂ ਫਿਰ ਗਾਲਾਂ ਨਾ ਕੱਢੋ ਹੈ ਨਾ ਉਹ ਵੀ ਫਾਇਦਾ ਇੱਕ ਪਾਸੇ ਕਹੀ ਵੀ ਜਾਣਾ ਦੂਜੇ ਪਾਸੇ ਅਗਲਿਆਂ ਨੂੰ ਵਿਊ ਵੀ ਦੇਈ ਜਾਣੇ ਹੈ ਨਾ ਉਹਦਾ ਕੀ ਫਾਇਦਾ ਹੈ ਨਾ ਹਰੇਕ ਦੇ ਆਪਣੇ ਆਪਣੇ ਭਾਗ ਆ ਹੈ ਨਾ ਅਗਲੇ ਨੂੰ ਜੋ ਮਿਲਣਾ ਅਗਲੇ ਨੂੰ ਮਿਲਣਾ ਜੇ ਤੁਹਾਨੂੰ ਮਿਲਣਾ ਤੁਹਾਨੂੰ ਮਿਲਣਾ ਹੈ ਨਾ ਜਾਂ ਫਿਰ ਇਗਨੋਰ ਹੀ ਕਰ ਦਿਓ ਅਗਲਾ ਕੀ ਕਰਦਾ ਛੱਡ ਪਰੇ ਯਾਰ ਕਰੀ ਜਾਣ ਦਿਓ ਹੈ ਨਾ ਜੇ ਤੁਸੀਂ ਅਗਲੇ ਨੂੰ ਫਿਰ ਜਾਂ ਤਾਂ ਅਗਲਾ ਕਹਿਣਾ ਵੀ ਮੰਨੇ ਕਹਿਣਾ ਕੋਈ ਮੰਨਦਾ ਨਹੀਂ ਹੈਗਾ ਸਮਾਂ ਅਗਲੇ ਪ੍ਰਮੋਸ਼ਨ ਹੀ ਹੁੰਦੀ 4 ਫੋਲੋਵਰ ਹੀ ਜੁੜਦੇ ਆ ਕਿਉਂਕਿ ਸਾਰੇ ਤੁਹਾਡੀ ਗੱਲਾਂ ਨਾਲ ਸਹਿਮਤ ਨਹੀਂ ਹੁੰਦੇ ਸਾਰੇ ਮੇਰੀਆਂ ਗੱਲਾਂ ਨਾਲ ਨਹੀਂ ਸਹਿਮਤ ਹੁੰਦੇ ਹੈ ਨਾ ਸੋ ਆਏ ਹਾਏ ਜਦੋਂ ਅੱਖ 'ਚ ਪਸੀਨਾ ਪੈ ਜਾਵੇ ਦੇਖਿਆ ਕਿੱਦਾਂ ਹੁੰਦੀ ਆ ਉਹ ਸ਼ਰਟ ਇੱਕ ਮਿੰਟ ਰੱਖੋ ਪਸੀਨਾ ਪੈ ਗਿਆ ਅੱਖ 'ਚ ਬਾਬਿਓ ਹੁਣ ਮਾੜੇ ਆ ਕਮੀਜ਼ ਦੇ ਨਾਲ ਸ਼ਰਟ ਦੇ ਨਾਲ ਸਾਫ਼ ਜਿਹਾ ਕੀਤਾ ਨਿੰਬੂ ਲੱਗਣ ਲੱਗ ਪਿਆ ਸਫਾਈ ਕਰਾਈਏ ਯਾਰ ਇੱਥੇ ਦੇਖੋ ਕੀ ਹਾਲ ਬਣਿਆ ਭਾਵੇਂ ਜਾਨਵਰ ਹੀ ਬੈਠਾ ਹੋਵੇ ਕੋਈ ਚਲੋ ਤੂੜੀ ਲੈਣ ਦੀ ਹੁਣ ਉਹਨਾਂ ਨੂੰ ਸ਼ਾਵਰ ਦੇਣਾ ਸੀ ਬੀਟੀ ਨੂੰ ਅਤੇ ਮਾੜਾ ਜਿਹਾ ਮੈਂ ਜਾਣਾ ਸ਼ੋਪ 'ਤੇ ਫਿਰ ਕਰਦੇ ਹਾਂ ਗੱਲਬਾਤ ਠੀਕ ਆ ਜੇ ਗੱਲ ਮੇਰੀ ਸਹੀ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ